ਭਾਈ ਹਰੀ ਸੁਬਹ ਸੁਬਹ ਗਾਈ ਠਾਣ ਲਈ ਆ ਗਏ ਨੇ, ਮਾਸ਼ਾਅੱਲਾ ਠਾਣ ਅੱਗੇ ਨੇ ਭਲਵਾਨ ਸਾਡੇ ਗਾਂ। ਲਓ ਜੀ ਮਾਸ਼ਾਅੱਲਾ ਗਾਈ ਉੱਠ ਪਈ ਸਾਡੀ, ਗਾਈ ਕਾਹਦੀ ਉੱਠੀ ਹੈ। ਅਸਲਾਮੁ ਅਲੈਕੁਮ ਬੇਲੀਓ, ਕੀ ਹਾਲ ਹੈ? ਮੈਂ ਤੁਹਾਡਾ ਵੀਰ ਮਲਕ ਮਦਰ ਜੀ ਆਇਆਂ ਨੂੰ ਆਖਣਾ ਤੁਹਾਨੂੰ ਆਪਣੇ ਯੂਟਿਊਬ ਚੈਨਲ 'ਤੇ। ਮਾਸ਼ਾਅੱਲਾ ਜੀ ਸਰਦੀ ਆ ਗਈ ਹੈ, ਵਾਹਵਾ ਆ ਗਈ ਹੈ, ਇਸ ਕਰਕੇ ਅਸੀਂ ਅੱਪਰ ਛੱਪਰ ਕੱਢ ਲਏ ਨੇ ਆਪਣੇ ਅਲਮਾਰੀਆਂ 'ਚੋਂ, ਅਤੇ ਅੱਜ ਦੀ ਵਲੋਗ ਕਰਨੇ ਸ਼ੁਰੂ। ਸ਼ੁਰੂ ਕਰਨ ਤੋਂ ਪਹਿਲੇ ਤੁਹਾਡੇ ਅੱਗੇ ਹਰ ਦੇ ਇੱਕ ਤੁਹਾਡੀ ਬੜੀ ਮਿਹਰਬਾਨੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ, ਅਤੇ ਉਹ ਟੱਲੀ ਜੀ ਨੂੰ ਲਾਜ਼ਮੀ ਆਨ ਕਰ ਲਿਆ ਜੇ, ਅਸੀਂ ਜਿਹੜੀ ਵੀ ਵੀਡੀਓ ਬਣਾਈਏ ਅਤੇ ਤੁਹਾਡੇ ਤੀਕਰ ਪਹੁੰਚ ਸਕੇ। ਅਤੇ ਸੁਬਹ ਸੁਬਹ ਦਾ ਟਾਈਮ ਹੈ, ਉੱਠ ਗਏ ਹਾਂ, ਅਤੇ ਮਾਸ਼ਾਅੱਲਾ ਅਸੀਂ ਅੱਜ ਇੱਕ ਬਹੁਤ ਹੀ ਪਿਆਰਾ ਖੂਬਸੂਰਤ ਫਿਰ ਪਰਿੰਦਾ ਲੈ ਕੇ ਆਏ ਹਾਂ, ਅੱਜ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਉਸ ਤੋਂ ਬਾਅਦ ਨਾਸ਼ਤੇ ਦਾ ਟਾਈਮ ਹੋ ਗਿਆ, ਪਹਿਲਾਂ ਨਾਸ਼ਤਾ ਕਰ ਲਈਏ, ਫਿਰ ਬਾਕੀ ਦੀ ਵੀਡੀਓ ਤੁਹਾਨੂੰ ਫਿਰ ਧਿਆਨ ਦਿਖਾਉਂਦੇ ਹਾਂ ਜਿਹੜਾ ਅਸੀਂ ਪਰਿੰਦਾ ਲੈ ਕੇ ਆਏ। ਮਾਸ਼ਾਅੱਲਾ ਜੀ ਨਾਸ਼ਤਾ ਆ ਗਿਆ, ਨਾਸ਼ਤੇ ਵਿੱਚ ਅੱਜ ਅਲਹਮਦੁਲਿਲਾ ਸਾਗ, ਦਹੀਂ ਔਰ ਬਾਜਰੇ ਦੀ ਰੋਟੀ, ਅੱਜ ਇਹਨਾਂ ਦਾ ਨਾਸ਼ਤਾ ਕਰਕੇ ਬਾਕੀ ਕੰਮ ਬਾਅਦ 'ਚ ਕਰਨੇ ਆ। ਬਿਸਮਿਲ੍ਲਾ ਰਹਿਮਾਨ ਰਹੀਮ। ਅਲਹਮਦੁਲਿਲਾ ਨਾਸ਼ਤਾ ਕਰਕੇ ਮੈਂ ਆ ਗਿਆ ਬਾਹਰ, ਅਤੇ ਆਪਣੇ ਇੱਕ ਦੋਸਤ ਦਾ ਮੈਂ ਵੇਟ ਕਰ ਰਿਹਾ, ਮੇਰੇ ਕੋਲ ਆਉਣਾ ਮੇਰਾ ਬੇਲੀ ਨੋਮੀ ਮਲਕ। ਉਹ ਮਾਸ਼ਾਅੱਲਾ ਉਹ ਵੀ ਆ ਰਿਹਾ ਸੀ, ਮੈਂ ਵੇਖਿਆ ਹੀ ਨਹੀਂ ਉਹਦੇ ਵੱਲ ਬਾਜ਼ਾਰ 'ਚ। ਆਹ ਵੀ ਨੋਮੀ, ਵਾਲੇਕੁਮ ਅਸਲਾਮ। ਵਧੀਆ ਵਧੀਆ, ਆ ਜਾ ਆ ਯਾਰ ਬੇਲੀਆਂ ਨੂੰ ਅੱਜ ਦੂਸਰਾ ਆਪਾਂ ਮੋਹਰ ਚੈੱਕ ਕਰਾਈਏ ਜਿਹੜਾ ਲੈ ਕੇ ਆਏ ਹਾਂ। ਇਨਸ਼ਾਅੱਲਾ ਦਿਖਾਉਂਦੇ ਹਾਂ ਭਰਾਵਾਂ ਨੂੰ ਮੋਹਰ। ਆਹ ਵਾਲਾ ਜੰਗਲਾ ਮਾਸ਼ਾਅੱਲਾ ਅਸੀਂ ਬਣਵਾਇਆ, ਵੇਖ ਰਹੇ ਹੋ, ਇਹ ਅਸੀਂ ਬਣਵਾਇਆ ਇਹਨਾਂ ਵਾਸਤੇ ਹੀ, ਮੋਹਰਾਂ ਵਾਸਤੇ। ਅਲਹਮਦੁਲਿਲਾ ਆ ਫਿਰ ਰਿਹਾ ਪਿੱਲੇ ਵਾਲਾ ਮੋਰ, ਉਹ ਦੂਸਰਾ ਮੋਰ ਬੈਠਾ। ਮਾਸ਼ਾਅੱਲਾ ਇਹ ਪਕੜ ਮੈਂ ਫੜਾ ਨੂੰ ਭਾਜੀ ਤਾਂ ਨਹੀਂ ਭਾਜੀ ਹੈ, ਨਵੀਂ ਆਈ ਨਾ ਇਸ ਵੇਲੇ ਤਾਂ ਡਰਦੀ। ਮਾਸ਼ਾਅੱਲਾ ਮੋਹਰ ਤੇ ਦਿਲ ਆ ਗਿਆ ਆਪਣਾ ਇੱਥੇ। ਹਜੇ ਨਵੀਂ ਆਈ ਨਾ ਇਸ ਵੇਲੇ ਤਾਂ ਡਰਦੀ ਪਈ। ਮਾਸ਼ਾਅੱਲਾ ਆ ਮੋਹਰ ਹੈ ਜੀ ਸਾਡਾ,
ਬਸ ਇਨਸ਼ਾਅੱਲਾ ਖਿਲਾ ਰਹੇਗਾ, ਦਸਾਂ ਕੁ ਦਿਨਾਂ ਦੀ ਕਰ। ਮੋਹਨੀ ਤੁਸੀਂ ਵੇਖ ਲਈ ਟੋਕਰੇ ਪਿੱਛੇ ਭਾਜੀ ਗਈ ਯਾਰ, ਇਹਨੂੰ ਕੱਢੀਏ ਬਾਹਰ, ਬੜੀ ਜਾਨ ਵਾਲੀ ਹੈ ਆਹ, ਤੇ ਕੁੱਕੜ ਅੱਗੇ ਲੜਨਾ ਪੈਂਦਾ। ਮਤਲਬ ਥੱਲੋਂ ਦੀ ਲੱਤਾਂ ਤੋਂ ਪਕੜਨਾ, ਉੱਤੋਂ ਨਾ ਪਕੜ। ਹਾਂ ਆਹ ਵੇਖੋ ਜੀ, ਆਹ ਮਾਸ਼ਾਅੱਲਾ ਮੋਰਨੀ ਚੰਗੀ ਵੱਡੀ ਹੈ ਮਾਸ਼ਾਅੱਲਾ। ਪਿੱਛੇ ਨੂੰ ਹੁਣ ਮਾਸ਼ਾਅੱਲਾ ਜੀ ਮੋਰਨੀ ਜਿਹੜੀ ਅਸੀਂ ਲੈ ਕੇ ਆਏ ਹਾਂ ਚਿੱਟੀ, ਉਹ ਮੋਰ ਹੈ ਸਾਡਾ। ਚਲੋ ਕੀ ਸੀਨ ਹੈ, ਕਰਦੀ ਕੀ ਦਰਦੀ ਬੜਾ ਹੈ। ਮਤਲਬ ਮੁਰਗੀ ਬੈਠੀ, ਇਹਨੇ ਵੀ ਬੱਚੇ ਮੈਨੂੰ ਲੱਗਦਾ ਕੱਢ ਲੈਣੇ। ਇਹ ਵੀ ਦਿਖਾਓ ਨਾ ਭਾਈ ਹੋਰਾਂ ਨੂੰ, ਲਿਆਓ ਨਾ ਧਿਆਨ ਦੇ ਨਾਲ। ਲਓ ਜੀ ਮਾਸ਼ਾਅੱਲਾ, ਇੱਕ ਦੋ ਤਿੰਨ ਚਾਰ ਪੰਜਵਾਂ ਚੂਚਾ ਕੁਕੜੀ ਦੇ ਖੰਭਾਂ ਚ, ਪੰਜ ਚੂਚੇ ਬੱਚੇ ਨਿਕਲੇ। ਮਾਸ਼ਾਅੱਲਾ ਜੀ ਆ ਸਾਡੀ ਦੂਸਰੀ ਮੁਰਗੀ ਹੈ, ਇਹਦੇ ਵੀ ਮਾਸ਼ਾਅੱਲਾ ਪੰਜ ਚੂਚੇ ਨਿਕਲ ਆਏ ਨੇ। ਮਾਂ ਹੈ ਨਾ ਤਾਂ ਬਹੁਤਾ ਕਰਦੀ ਹੈ ਜੀ। ਮਾਸ਼ਾਅੱਲਾ ਮਾਸ਼ਾਅੱਲਾ, ਮੇਰਾ ਵੀਰ ਨੌਵੀਂ ਮਲਕ ਬੱਲੇ ਮਲਕ, ਕੱਲ੍ਹ ਵਾਲਾ ਗਾਂ ਵਾਲਾ ਤਮਾਸ਼ਾ ਵੇਖਿਆ, ਅੱਜ ਹੈ ਹੀ ਨਹੀਂ ਸੀ, ਅੱਜ ਆਇਆ ਹੀ ਨਹੀਂ ਵੀ ਬਿੱਲੂ ਨਾਲ ਠਾੜੀ ਪੈ। ਜਾਨੂ ਵੀ ਆ ਗਿਆ ਜੀ, ਉਹ ਅੱਗੇ ਅਸੀਂ ਤੁਹਾਨੂੰ ਬੱਚੇ ਚੈੱਕ ਕਰਾ ਕੇ ਆਇਆ, ਇਸੇ ਰੱਖਣੇ 'ਚ ਅਸੀਂ ਉਹ ਆਂਡੇ ਰੱਖੇ ਸਨ ਅਤੇ ਮੁਰਗੀ ਬਿਠਾਈ ਸੀ। ਮਾਸ਼ਾਅੱਲਾ ਬਾਕੀ ਦੋ ਤਿੰਨ ਆਂਡੇ ਖਰਾਬ ਹੋ ਗਏ ਨੇ, ਬਾਕੀ ਬੱਚੇ ਨਿਕਲ ਆਏ ਨੇ। ਮੈਂ ਕਿਹਾ ਬਾਕੀ ਤਿੰਨ ਆਂਡੇ ਖਰਾਬ ਹੋ ਗਏ ਨੇ ਮਾਸ਼ਾਅੱਲਾ, ਮਾਸ਼ਾਅੱਲਾ ਮੈਂ ਕਿਹਾ ਬਾਕੀ ਬੱਚੇ ਨਿਕਲ ਆਏ ਨੇ ਮਾਸ਼ਾਅੱਲਾ। ਤੁਸੀਂ ਗੱਲ ਹੀ ਉਹੋ ਜਿਹੀ ਕਰਦੇ ਹੋ। ਦੂਸਰੀ ਮੁਰਗੀ ਹੁਣ ਕੱਢਣੀ ਹੈ ਰਜਵਾਨ, ਕੱਢੋ ਆਪਣੇ ਨਾਕਾਮ ਕਬੂਤਰਾਂ ਨੂੰ ਉਡਾਉਣ ਦੀ ਕੋਸ਼ਿਸ਼ ਕਰਦੇ, ਕਦੀ ਉੱਥੇ ਡਿੱਗਦੇ ਕਦੀ ਉਹ ਉੱਡਦੇ। ਹੁਣ ਹੁਣ ਚੈੱਕ ਕਰ, ਓ ਵਾਹ ਜੀ ਵਾਹ ਵਾਹ ਜੀ ਵਾਹ, ਸ਼ਾਮ ਬੰਨੇ ਓਕੇ ਹੋ ਗਿਆ। ਕਰੀ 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 ਕਰੀ, ਆ ਵੇਖਿਆ ਜੇ ਕੁੱਕੜੀ ਦਾ ਕੰਮ ਚੈੱਕ ਕਰਿਆ, ਇਹ ਮਾਂ ਤੇ ਫਿਰ ਮਾਂ ਹੀ ਹੁੰਦੀ ਹੈ ਉਸਤਾਦ, ਮਾਂ ਅੱਗੇ ਕੀ ਦੱਸ ਦੋ। ਨੌਵੀਂ ਦੀ ਹੋਣੀ ਹੈ, ਨਹੀਂ ਅਸੀਂ ਛੱਡਦੇ ਹਾਂ।
ਆਪਾਂ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੈ ਮਾਸ਼ਾਅੱਲਾ ਸਾਡੇ ਚੈਨਲ ਨੂੰ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂ ਤੇ ਆ ਮਾੜੀ ਜੀ ਜਾਨੂ ਦੀ ਵੀ ਸੁਣ ਲਿਆ ਜੀ, ਕੀ ਆਖਣਾ ਜੀ ਜਨਾਬ, ਟੱਲੀ ਖੜਕਾ ਦਿਆ ਜੇ ਤੇ ਕਰੋ ਜਾ ਟੱਲੀ ਖੜਕਾਣੇ ਕਰ ਕੁੱਕੜ ਤੇ ਵਹਾ ਲਈਏ ਉਹਨਾਂ ਨੂੰ। ਕਿਹੜਾ ਕੁੱਕੜ ਵਹਾਣਾ ਈ ਓਏ ਆਈ ਆਈ ਉਹ ਕੁੜੀ ਫਿਰ ਡਾਕਤੀ ਗੱਲ ਹੈ। ਚਲੋ ਮਾਸ਼ਾਅੱਲਾ, ਅੱਲਾ ਖੈਰ ਕਰੇ।